दोस्तों हमारी वीडियो अच्छी लगी हो तो हमारे चैनल पेंडू न्यूज़ को सब्सक्राइब करें, लाइक करें और बेल आइकन को दबाएं ताकि हर आने वाली नई वीडियो आप तक पहुंच सके। तस्वीर आए आए चासा की यकीन कर लोडे आ गए की गाउन सुनाए गाउन की सुनाए मेरे जख्मा ते लून चपाया हाय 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 की गाना है यार ओए तेरिया ओ तस्वीरा तवीज बना के गाल ना रखा है माशाल्लाह पता नहीं कौन लोग ने जेड़िया तस्वीरा नु तवीज बना के ते गाल ना ला के रख दे ने माता जिन्नो भी तस्वीर गली है उस मेरी तस्वीर वेख के आके ए कौन है मैं इन्नु नहीं वेख्या ए केड़ा जानवर है ओए इस नस्ल दे तो जानवर आउणे ही बंद हो गए ने जे एक अद्धा लभ्या भी ते किसे पुराने जंगल च लभसी चौधरी साहब की गल पे कर दियो ताड़ा पूरे इलाके च इक ना है हां जी बड़ा ना है दित्तू नु पूरे इलाके च रोटी दी ना है मेरे कहण दा मतलब ए वे चौधरी साहब पूरे इलाके दे लोग ताड़े कोल फैसले लेके आंदे ने सोने गबरू जवान हो पूरे इलाके च ताड़े वर्गा इक भी नहीं सच्चा है बल्कि लम्बिया लत्तां वाला कच्छा है पूरे इलाके दे बंदे सोने ने विच कोड़ा दा सिर्फ दित्तू ही है ता ही तो मैनू कोई सेकंड हैंड जनानी भी नहीं लभदी पाई सेकंड हैंड चौधरी साहब रंडेण ओ जे सेकंड हैंड ही चाहिदी है चौधरी साहब ते लंडे बाजार चले जाओ उथे हर चीज सेकंड हैंड मिल जांदी है ओ खच गुलू कोसा मैं बीवी लेनी है कोटी नहीं लेनी जर्सी नहीं लेनी पता लगे भी मैं लंडे चू बीवी लेके आया तो किसे खोल के ओदा पिन्ना बना लिया उन्ने दो सलाइयां मंगा के तो मेरी बीवी दा स्वेटर रोन लिया अपना बुजुर्ग ग्लूकोस ए तैनू पता है गड्डियां दे विच कौन जा रहा है कौन जा रहा है चौधरी साहब सोनिया साडे इलाके दा वड्डा जिम्मेदार चौधरी हशमत साहब जा रहे ने लभ यकीन कर बड़े ही नेक बंदा ही ने अपनी औलाद नाल बड़ा प्यार करदा ही ने हैं चौधरी हशमत दे बच्चे पिंड विच भी है ने ते होर की चौधरी बिल्ली है भी जगह जगह ते बच्चे दिते सो ओ सोनिया हुण दे दोए पोतर ने इत्थे ते ओ भी नौजवान तौबा तौबा चौधरी साहब ए जिन्नू तुसी नेक समझ रहे हो ना इन्ने शहर विच भी एक व्याह कीता होया है उदे विचो इदा एक पुत्तर भी है सानू एक नहीं लभदी भाई ते चौधरी दोएं दोएं नप्पी बंदा बड़ा तेज बंदा है भाई इस पूरे इलाके च पता ही नहीं लगन दिता बड़ी वड्डी बूढ़ है चौधरी साहब जिन्ना खादियां गाजरां टेढो ना दे पीड़ मैनू इजाजत दियो चौधरी साहब मैं एक व्याह दे फंक्शन ते जाना है तैयारी भी करनी है मैं लेट हो रहा वा ना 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 हुण तुसी अल्लाह दी रहमत दे नाल इत्थों कदी भी नहीं जा सकदे जदा तई चौसा नहीं आ जांदा चौसा गया है नजूमी नूं लैण वास्ते नजूमी आके मेरा हाथ वेख के दसी भी मेरा विवाह कदां होणा है ते तुसी शादी दी डेट लै के जाणी आ मैनू दस दे मैं वाजा नाल लै के आंदा मैं इत्थे वाजे ठीक करना लाइला चौंस भी आ गया अस्सलामुअलैकुम वालेकुम सलाम ला उस्ताद जी थोड़ी खातिर चोटी दा नजूमी लेके आया चोटी तू ए चोटी दा है जी हो जांदा मुंह है जी हो जांदा रंग है ता मेनू किसे चोटी दा लगदा है तेन उत्थे चोवड़ा नहीं कोई नहीं देंदा जी अच्छा बाला नजूमी लेके आया या चोर लाया आया जिन्नू पिंड च वड़ा नहीं कोई नहीं देंदा पिया अपना ग्लूकोस साहब बने ग्लूकोस मुंह तोड़ा तूती अरगा है ਉੱਥੇ ਹੋ ਜਾਓ ਜਰਾ ਨਜੂਮ ਨੂੰ ਇੱਥੇ ਆਵਣ ਦਿਓ ਫੇਰ ਦੇਖੀਓ ਅਗਾ ਉਹ ਨਜੂਮੀ ਤੇ ਵੇਖੋ ਨਾ ਆਓ ਜੀ ਜੀ ਬਿਸਮਿਲ੍ਲਾ ਤੋਬਾ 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 ਖੱਚ ਦੀ ਖੱਚਾ ਉਹ ਬਦਕੂਮਾ ਓਏ ਤੋਬਾ 10 ਸਾਲ ਪਾਲੇ ਕੀਤੀ ਹੁੰਦੀ ਤੇਰੇ ਮੂੰਹ ਦਾ ਨੂਰ ਤਾਂ ਨਾ ਜਾਂਦਾ ਤੋਬਾ ਤੋਬਾ ਕੀਤੀ ਜਾਂਦਾ ਮਸਲਾ ਦੱਸ ਕੀ ਬਣਿਆ ਮਸਤੂਰਾਤ ਕਦਣ ਆ ਰਹੀ ਹੈ ਮੇਰੇ ਗਾਰੇ ਚ ਉਹ ਤੈਨੂੰ ਖੁਦਾ ਦਾ ਵਾਸਤਾ ਇਹ ਨਾ ਕਹਿ ਦੇ ਵੀ ਦਿੱਤੂ ਦੇ ਮੁਕਦਰਾਂ ਚ ਮਸਤੂਰਾਤ ਹੀ ਕੋਈ ਨੀ ਮੁੜ ਦਿੱਤੂ ਵਿਵਾਹ ਕਿਸੇ ਢਾਲੀ ਨਾਲ ਕਰਸੀ ਜਨਾਬ ਚੌਧਰੀ ਸਾਹਿਬ ਜੀ ਜਨਾਬ ਮੁਸੱਲੀ ਸਾਹਿਬ
ਤੁਹਾਡੀ ਲਾਈਨ ਦੱਸਦੀ ਪਈ ਏ ਹੱਥ ਦੀ, ਤੁਹਾਡੇ ਮੁਕਦਰਾਂ ਚ ਮਸੂਰਾਤ ਹੈ ਵੇ। ਓ ਮੈਂ ਸਦਕੇ ਜਾਵਾਂ, ਓ ਮੈਂ ਕੁਰਬਾਨ, ਬੜਾ ਕੌੜਾ ਹੈ ਚਬਲ ਜਿਹਾ ਦਰਕੋਨੇ ਦਾ ਪੋਤਰਾ। ਤੁਹਾਡੇ ਮੁਕਦਰਾਂ ਚ ਔਰਤ ਹੈ ਵੇ, ਸ਼ੁਕੋਰੇ ਸ਼ੁਕੋਰੇ ਪਰ ਬੇਵਾ, ਬੇਵਾ ਮਿੱਠਾ ਮੇਵਾ, ਤੇ ਅੱਠ ਬੱਚਿਆਂ ਦੀ ਮਾਂ ਮਰ ਗਏ ਤਾਂ। ਉਸਤਾਦ ਜੀ ਬੱਚਿਆਂ ਨੂੰ ਛੱਡੋ, ਨਾ ਨਾ ਕਰਨਾ, ਆ ਮੇਰੇ ਹੱਥਾਂ ਬੱਧਿਆਂ ਨੂੰ ਵੇਖੋ ਜੀ। ਯਾਨੀ ਕਿ ਮੈਂ ਔਰਤ ਲੈ ਲਈ ਸਾਂ, ਤੂੰ ਬਾਲਾਂ ਨੂੰ ਲੈ ਕੇ ਕ੍ਰਿਕਟ ਦੀ ਟੀਮ ਬਣਾ ਲਈ। ਪੁੱਤਰੋ ਜ਼ਿਆਦਾ ਨੇ, ਥੋੜੇ ਜਿਹੇ ਘਟਾਉਣੇ ਪਵਸੇ ਨੇ, ਅੱਠ ਜ਼ਿਆਦਾ ਨੇ, ਕੁਛ ਘਟਾਓ। ਇੰਜ ਕਰੋ ਵੀ ਦੋਵੇਂ ਕਿ ਤੁਸੀਂ ਦੇ ਦਿਓ, ਤੇ ਦੋਵੇਂ ਮੈਨੂੰ ਮੇਰਾ ਸੋਹਣਾ ਅੱਲਾ ਦੇ ਦੇ ਸੀ ਮੇਰੇ ਵਿੱਚੋਂ, ਤੇ ਮੇਰੀ ਚੁਗਾੜੀ ਪੱਕੀ। ਜਿਹੜੇ ਉਹ ਨਾਲ ਲੈ ਕੇ ਆਏਗੀ, ਮੁੜ ਮੈਂ ਕਾਰ ਨਾ ਕਰਾਵਾਂ, ਮੈਂ ਟਰਾਲੀ ਟਰੈਕਟਰ ਕਰਾ ਲਵਾਂ, ਨਾਲ ਅੱਠ ਬਾਲ ਵੀ ਧੋਣੇ ਨੇ ਚੌਂਸਿਆ। ਮੇਰੀ ਇਹ ਦੁਆ ਏ ਬੇਵਾ ਹੀ ਹੋਵੇ, ਬੱਚੇ ਨਾ ਹੋਵਣ। ਓਏ ਮੈਂ ਤੇਰੇ ਸਦਕੇ ਜਾਵਾਂ, ਜੇ ਮੈਨੂੰ ਬੇਵਾ ਲੱਭ ਜਾਵੇ ਤੇ ਚਸ ਨਾ ਆ ਜਾਵੇ, ਓਏ ਮੇਰਾ ਵੀ ਵਿਆਹ ਹੋ ਜਾਵੇ। ਜਿਸ ਦਿਨ ਮੇਰਾ ਵਿਆਹ ਹੋਵੇਗਾ, ਜਿਸ ਦਿਨ ਮੇਰਾ ਵਿਆਹ ਹੋਵੇਗਾ, ਉਹ ਸਭ ਨੂੰ ਚੜਿਆ ਚਾ ਹੋਵੇਗਾ। ਜਿਸ ਦਿਨ ਮੇਰਾ ਵਿਆਹ ਹੋਵੇਗਾ, ਉਹ ਬੱਲੇ ਬਈ ਬੱਲੇ, ਜਿਸ ਦਿਨ ਮੇਰਾ ਵਿਆਹ ਹੋਵੇਗਾ, ਮੇਰੇ ਸੱਜਣ ਤੇ ਮਿੱਤਰ ਬੇਲੀ, ਖੋਤੇ ਕੁਬਾਰਾਂ ਦੇ ਤੇ ਮਾਛੀਆਂ ਦੀ ਲੇਲੀ, ਭੇੜ ਮੁਸਲੀਆਂ ਦੀ ਤੇ ਗਾਨਾਈਆਂ ਦੀ, ਮੱਝ ਗੁਜਰਾਂ ਦੀ ਤੇ ਮਹਿਰਾਂ ਦੀ ਘੋੜੀ, ਪੌੜੀਆਂ ਦਾ ਸਯੋੜ ਤੇ ਜੱਟਾਂ ਦਾ ਸੰਡਾ, ਉੱਠ ਬਲੋਚਾਂ ਦੇ ਤੇ ਹੋਵੇਗੀ ਮਹਿੰਦੀ, ਉਹ ਸਭ ਲਈ ਪੱਕਿਆ ਗਾ ਹੋਵੇਗਾ। ਜਿਸ ਦਿਨ ਮੇਰਾ ਵਿਆਹ ਹੋਵੇਗਾ, ਜਿਸ ਦਿਨ ਮੇਰਾ ਵਿਆਹ ਹੋਵੇਗਾ, ਬੱਲੇ ਬਈ ਬੱਲੇ, ਜਿਸ ਦਿਨ ਮੇਰਾ ਵਿਆਹ ਹੋਵੇਗਾ, ਖੋਤੇ ਔਸਣ ਕਾਰ ਕਰਾ ਕੇ, ਔਸੀ ਮੱਝ ਵੀ ਉਹ ਮਹਿੰਦੀ ਚਾ ਕੇ, ਗਾਂ ਵੀ ਰਲਸੀ ਉਹ ਗਾਣੇ ਗਾ ਕੇ, ਘੋੜੀ ਔਸੀ ਉਹ ਘੁਮਰਾ ਪਾ ਕੇ, ਸੰਡਾ ਨਾ ਥਕਸੀ ਉਹ ਢੋਲ ਵਗਾ ਕੇ, ਭੇੜ ਵੀ ਔਸੀ ਉਹ ਗਾਨਾ ਬਣਾ ਕੇ, ਲੇਲੀ ਔਸੀ ਘੜੋਲੀ ਚਾ ਕੇ, ਉੱਠ ਬਣਾਉਸੀ ਵਿਆਹ ਦੀ ਮੂਵੀ, ਲਾੜਾ ਫਿਰਸੀ ਸਲੂਕਾ ਪਾ ਕੇ, ਸੱਯੜ ਕਰਸੀ ਓਏ ਆਤਿਸ਼ਬਾਜ਼ੀ, ਓਏ ਹਰ ਪਾਸੇ ਠਾ ਠਾ ਹੋਵੇਗਾ। ਜਿਸ ਦਿਨ ਮੇਰਾ ਵਿਆਹ ਹੋਵੇਗਾ, ਜਿਸ ਦਿਨ ਮੇਰਾ ਵਿਆਹ ਹੋਵੇਗਾ, ਬੱਲੇ ਬਈ ਬੱਲੇ, ਜਿਸ ਦਿਨ ਮੇਰਾ ਵਿਆਹ ਹੋਵੇਗਾ, ਜਿਸ ਦਿਨ ਮੇਰਾ ਵਿਆਹ ਹੋਵੇਗਾ, ਬੱਲੇ ਬਈ ਬੱਲੇ, ਜਿਸ ਦਿਨ ਮੇਰਾ ਵਿਆਹ ਹੋਵੇਗਾ। ਓਏ ਮੇਰੇ ਉਹ ਸ਼ੇਰੋ, ਓਏ ਅੱਜ ਸਾਰੇ ਡੇਰਿਆਂ 'ਤੇ ਫਿਰ ਫਿਰ ਕੇ ਥੱਕ ਗਿਆ, ਪਰ ਮਜ਼ਾ ਬੜਾ ਆਇਆ। ਉਹ ਮੈਨੂੰ ਇੱਕ ਗੱਲ ਤਾਂ ਦੱਸ ਆ ਮੇਰੇ ਉਹ ਸ਼ੇਰੋ। ਜੀ ਅੱਬਾ ਜੀ। ਓਏ ਇਸ ਡੇਰੇ ਦੀਆਂ ਮੱਝਾਂ ਮੈਨੂੰ ਬੜੀਆਂ ਕਮਜ਼ੋਰ ਲੱਗੀਆਂ ਨੇ, ਓਏ ਇਹਨਾਂ ਨੂੰ ਪੱਠੇ ਪੁੱਠੇ ਨਹੀਂ ਪਾਉਂਦੇ? ਉਹ ਨਹੀਂ ਅੱਬਾ ਜੀ, ਐਸੀ ਕੋਈ ਗੱਲ ਨਹੀਂ, ਅਸੀਂ ਮੱਝਾਂ ਨੂੰ ਟਾਈਮ ਨਾਲ ਪੱਠੇ ਪਾਉਂਦੇ ਹਾਂ, ਟਾਈਮ ਨਾਲ ਪਾਣੀ ਪਿਆਉਂਦੇ ਹਾਂ। ਉਹ ਮੇਰੇ ਉਹ ਸ਼ੇਰੋ, ਉਹ ਇਹਨਾਂ ਮੁਲਾਜ਼ਮਾਂ ਦੇ ਇਤਬਾਰ ਨਾ ਕਰਿਆ ਕਰੋ, ਜਿੰਨੀ ਦੇਰ ਤੱਕ ਇਹਨਾਂ ਦੇ ਸਿਰ ਦੇ ਉੱਤੇ ਖਲੋ ਕੇ ਕੰਮ ਨਾ ਕਰਵਾਈਏ, ਤਾਂ ਮੇਰਾ ਪੁੱਤਰ ਇਹ ਕੰਮ ਨਹੀਂ ਕਰਦੇ। ਨਹੀਂ ਅੱਬਾ ਜੀ, ਇਹਨਾਂ ਦੇ ਸਿਰ 'ਤੇ ਖਲੋ ਕੇ ਕੰਮ ਕਰਾਈਦਾ। ਉਹ ਸ਼ਾਬਾਸ਼ਾ ਮੇਰੇ ਉਹ ਪੁੱਤਰੋ। ਓਏ ਇਹ ਮੁੰਛੀ ਨਜ਼ਰ ਨਹੀਂ ਆ ਰਿਹਾ ਬਾਈ, ਉਹ ਕਿੱਧਰ ਗਿਆ? ਉਹ ਅੱਬਾ ਜੀ, ਉਹਨੂੰ ਤੁਹਾਡੇ ਟਾਈਮ ਦਾ ਪਤਾ ਕਿ ਤੁਸੀਂ ਆ ਗਏ ਹੋਣੇ, ਉਹ ਤੁਹਾਡੇ ਲਈ ਚਾਹ ਚੂਹ ਦਾ ਬੰਦੋਬਸਤ ਕਰਨ ਦਿਆ ਹੋਣਾ। ਚੰਗਾ ਭਾਈ। ਉਹ ਪੁੱਤ, ਉਹ ਮੈਂ ਤੁਹਾਡੇ ਨਾਲ ਅੱਜ ਇੱਕ ਬਹੁਤ ਹੀ ਖਾਸ ਅਤੇ ਜ਼ਰੂਰੀ ਗੱਲ ਕਰਨੀ ਹੈ। ਹੁਕਮ ਕਰੋ ਅੱਬਾ ਜੀ।
ਉਹ ਮੇਰੇ ਉਹ ਸ਼ੇਰੋ, ਅਸਾਂ ਤਾਂ ਬੜੀ ਲੰਮੀ ਜ਼ਿੰਦਗੀ ਜੀ ਲਈ ਹੈ। ਇਸ ਜ਼ਿੰਦਗੀ ਦਾ ਕੋਈ ਪਤਾ ਨਹੀਂ ਕਿ ਕਿਸ ਵੇਲੇ ਅੱਖਾਂ ਸਾਡੀਆਂ ਬੰਦ ਹੋ ਜਾਣ। ਉਹ ਮੈਂ ਚਾਹੁੰਦਾ ਕਿ ਇਸ ਦੁਨੀਆ ਤੋਂ ਜਾਣ ਤੋਂ ਪਹਿਲਾਂ ਉਹ ਮੈਂ ਤੁਹਾਡੇ ਸਿਰਾਂ ਦੇ ਉੱਤੇ ਸਿਹਰੇ ਵੇਖ ਲਵਾਂ। ਅੱਬਾ ਜੀ, ਜੋ ਤੁਸੀਂ ਮੁਨਾਸਿਬ ਸਮਝਦੇ ਹੋ। ਲੈ ਵੀ ਫਿਰ ਮੈਂ ਫੈਸਲਾ ਕੀਤਾ ਜੀ, ਉਹ ਮੇਰੇ ਉਹ ਬੱਚੇ ਹੋ, ਕਿ ਮੈਂ ਆਪਣੀ ਟੱਕਰ ਦੇ ਚੌਧਰੀ ਦਿਲਾਵਰ ਦੇ ਘਰ ਉਹ ਤੁਹਾਡੇ ਦੋਵਾਂ ਦਾ ਵਿਆਹ ਕਰ ਦਿਆਂ। ਅੱਬਾ ਜੀ, ਜੋ ਤੁਹਾਡਾ ਫੈਸਲਾ। ਉਹੀ ਸਾਡਾ ਫੈਸਲਾ ਅੱਬਾ ਜੀ। ਬਹੁਤ ਜਿਉਂਦੇ ਰਹੋ ਮੇਰੇ ਉਹ ਪੁੱਤਰੋ। ਉਹ ਚੌਧਰੀ ਅਸ਼ਮਤ ਨੂੰ ਉਹ ਆਪਣਿਆਂ ਪੁੱਤਰਾਂ ਕੋਲੋਂ ਇਹੋ ਹੀ ਮਾਣ ਸੀ। ਸ਼ਾਬਾਸ਼ ਹੈ ਬਾਈ। ਸਲਾਮ ਕੈਲ ਸਾਹਿਬ। ਉਹ ਆ ਬਾਈ ਮੁਨਸ਼ੀ ਬਟੇਰੇ। ਚੌਧਰੀ ਸਾਹਿਬ, ਮੈਨੂੰ ਪਤਾ ਮੇਰੇ ਪਿੰਡ ਦਾ ਲਾੜਾ ਚੌਧਰੀ ਹਸ਼ਮਤ ਆਇਆ, ਉਹਦੇ ਲਈ ਮੈਂ ਆਪਣੇ ਹੱਥਾਂ ਨਾਲ ਚਾਹ ਬਣਾ ਕੇ ਲਿਆਇਆ। ਉਹ ਮੁਨਸ਼ੀ ਬਟੇਰੇ, ਉਹ ਖਾਲੀ ਚਾਹ ਹੀ ਲੈ ਆਏ ਆ? ਉਹ ਜਿਹੜੀ ਗੱਲ ਇੱਥੇ ਹੋ ਗਈ ਹੈ ਨਾ, ਉਹ ਇੱਥੇ ਦੇ ਮਠਿਆਈਆਂ ਦੇ ਟੋਕਰੇ ਖੁੱਲ ਜਾਣੇ ਚਾਹੀਦੇ ਸਨ। ਚੌਧਰੀ ਸਾਹਿਬ, ਮੈਂ ਤੁਹਾਡੀ ਗੱਲ ਦਾ ਮਤਲਬ ਨਹੀਂ ਸਮਝਿਆ। ਉਹ ਗੱਲ ਦਾ ਮਤਲਬ ਹੈ ਕਿ ਮੈਂ ਆਪਣੇ ਇਹਨਾਂ ਦੋਵਾਂ ਸ਼ੇਰਾਂ ਦਾ ਵਿਆਹ ਚੌਧਰੀ ਦਿਲਾਵਰ ਦੇ ਘਰ ਪੱਕਾ ਕਰ ਛੱਡਿਆ। ਚੌਧਰੀ ਸਾਹਿਬ, ਲੱਖ ਲੱਖ ਮੁਬਾਰਕਾਂ ਹੋਣ। ਓਏ ਖੈਰ ਮੁਬਾਰਕ। ਲੈ ਬਈ ਮੁਨਸ਼ੀ ਬਟੇਰੇ, ਉਹ ਕੱਲ੍ਹ ਤੂੰ ਮੇਰੇ ਨਾਲ ਚੌਧਰੀ ਦਿਲਾਵਰ ਦੇ ਘਰ ਜਾਣਾ, ਉਹ ਮਠਿਆਈਆਂ ਦੇ ਟੋਕਰੇ ਲੈ ਕੇ। ਚੌਧਰੀ ਸਾਹਿਬ, ਮੈਂ ਤਾਂ ਕਦੋਂ ਦਾ ਚਾਹੁੰਦਾ ਸੀ ਕਿ ਛੋਟੇ ਚੌਧਰੀ ਸਾਹਿਬ ਦਾ ਵਿਆਹ ਹੋਵੇ, ਮੈਂ ਖੁਸ਼ੀਆਂ ਮਨਾਵਾਂ ਅਤੇ ਲੁੱਡੀਆਂ ਪਾਵਾਂ। ਮਾਸ਼ਾਅੱਲਾ ਬਾਈ। ਅੱਬਾ ਜੀ, ਅਸੀਂ ਜ਼ਿੰਦਗੀ 'ਚ ਪਹਿਲੀ ਵਾਰੀ ਲੂੰਬੜੀ ਨੂੰ ਲੁੱਡੀਆਂ ਪਾਉਂਦਿਆਂ ਵੇਖਿਆ। ਓਏ ਚਾਹ ਪੀਓ ਮੇਰੇ ਉਹ ਪੁੱਤਰੋ। ਅਸਲਾਮ ਅਲੈਕਮ ਅੱਬਾ ਜੀ। ਵਾਲੇਕਮ ਅਸਲਾਮ ਰਹਿਮਤੁਲਾਹ ਵਬਰਕਾਤੋ। ਅਸੀਂ ਤੁਹਾਡਾ ਇੰਤਜ਼ਾਰ ਕਰਦੇ ਰਹੇ ਹਾਂ। ਤੁਸੀਂ ਘਰ ਕਿਉਂ ਨਹੀਂ ਆਏ? ਓਏ ਮੈਨੂੰ ਇੱਕ ਜ਼ਰੂਰੀ ਕੰਮ ਸੀ, ਮੈਂ ਇਸ ਵਾਸਤੇ ਨਹੀਂ ਆਇਆ। ਠੀਕ ਹੈ ਅੱਬਾ ਜੀ, ਤੁਸੀਂ ਆਪਣੇ ਸਾਰੇ ਕੰਮ ਕਰ ਲਓ। ਲੇਕਿਨ ਇਸ ਟਾਈਮ ਕਿੱਥੇ ਹੋ? ਓਏ ਮੈਂ ਇਸ ਵੇਲੇ ਕਚਹਿਰੀਆਂ 'ਚ। ਤੁਸੀਂ ਭਾਵੇਂ ਕਚਹਿਰੀਆਂ 'ਚ ਹੋ ਅਤੇ ਭਾਵੇਂ ਥਾਣੇ 'ਚ ਹੋ, ਮੈਨੂੰ ਇੱਕ ਐਮਰਜੈਂਸੀ ਕੰਮ ਪੈ ਗਿਆ ਬਾਜੀ। ਓਏ ਕੀ ਕੰਮ ਹੈ? ਉਹ ਮੈਨੂੰ ਫੋਨ ਦੇ ਉੱਤੇ ਦੱਸ ਦੇ। 10 ਲੱਖ ਰੁਪਇਆ ਚਾਹੀਦਾ ਬਾਜੀ, ਅਤੇ ਅੱਜ ਹੀ ਚਾਹੀਦਾ। ਘਰ ਆਓ ਅਤੇ ਆ ਕੇ ਮੈਨੂੰ 10 ਲੱਖ ਰੁਪਇਆ ਦਿਓ। 10 ਲੱਖ ਰੁਪਇਆ? ਓਏ ਮੈਂ ਤੈਨੂੰ ਪਿਛਲੇ ਹਫ਼ਤੇ 5 ਲੱਖ ਰੁਪਈਆ ਦਿੱਤਾ ਸੀ। ਓਏ ਉਹ ਕਿੱਥੇ ਛੱਡੇ ਆਈ? ਅਤੇ ਨਾਲੇ ਪੈਸੇ ਜਿਹੜੇ ਨੇ ਉਹ ਦਰਖਤਾਂ ਦੇ ਨਾਲ ਤਾਂ ਨਹੀਂ ਲੱਗੇ ਦੇ ਕਿ ਜਿਹੜਾ ਮੈਂ ਖੋ ਕੇ ਤੈਨੂੰ ਦਿੰਦਾ ਜਾਵਾਂਗਾ। ਅੱਬਾ ਜੀ, ਦੂਜੀ ਔਲਾਦ ਤੁਹਾਡੇ ਕੋਲ ਭਾਵੇਂ ਕਰੋੜਾਂ ਰੁਪਏ ਮੰਗ ਲਵੇ, ਤੁਸੀਂ ਕਦੀ ਮੱਥੇ 'ਤੇ ਵੱਟ ਨਹੀਂ ਪਾਇਆ। ਮੈਂ ਤੁਹਾਡੇ ਕੋਲੋਂ ਜਿੰਨੀ ਵਾਰੀ ਵੀ ਪੈਸੇ ਮੰਗੇ ਨੇ, ਤੁਸੀਂ ਮੈਨੂੰ ਟਾਲ ਮਟੋਲ ਹੀ ਕੀਤਾ। ਓਏ ਕੋਈ ਪੈਸਾ ਨਹੀਂ ਮੇਰੇ ਕੋਲ ਤੇਰੇ ਲਈ, ਗੈਸਬਾਜ਼ੀ ਬਣਾਈ ਹੋਈ ਹੈ ਤੂੰ। ਹਰ ਵੇਲੇ ਪੈਸੇ, ਹਰ ਵੇਲੇ ਪੈਸੇ। ਉਹ ਕਿੱਥੋਂ ਦਿਆਂ ਮੈਂ ਤੁਹਾਨੂੰ ਪੈਸੇ? ਅੱਬਾ ਜੀ, ਮੈਂ ਸਮਝ ਗਿਆ ਤੁਹਾਡੀਆਂ ਸਾਰੀਆਂ ਗੱਲਾਂ। ਤੁਸੀਂ ਮੈਨੂੰ ਬੜੇ ਦਿਨਾਂ ਤੋਂ ਅਵਾਇਡ ਕਰ ਰਹੇ ਹੋ ਅਤੇ ਨਾ ਘਰ ਆ ਰਹੇ ਹੋ। ਅੱਬਾ ਜੀ, ਮੈਨੂੰ ਪਤਾ ਹੈ ਅੱਬਾ ਜੀ, ਤੁਸੀਂ ਮੈਨੂੰ ਪੈਸੇ ਵੀ ਨਹੀਂ ਦੇਣੇ ਅਤੇ ਘਰ ਵੀ ਨਹੀਂ ਆਉਣਾ। ਅਤੇ ਮੇਰੀ ਇੱਕ ਗੱਲ ਕੰਨ ਖੋਲ੍ਹ ਕੇ ਸੁਣ ਲਓ ਅੱਬਾ ਜੀ, ਜੇ ਤੁਸੀਂ ਮੈਨੂੰ ਪੈਸੇ ਨਾ ਦਿੱਤੇ ਤਾਂ ਮੈਂ ਫਿਰ ਤੁਹਾਡੇ ਪਿੰਡ ਆਵਾਂਗਾ ਅਤੇ ਪਿੰਡ 'ਚ ਆ ਕੇ ਤੁਹਾਡਾ ਤਮਾਸ਼ਾ ਲਾਵਾਂਗਾ। ਅੱਬਾ ਜੀ, ਪੂਰਾ ਪਿੰਡ ਤੁਹਾਡਾ ਤਮਾਸ਼ਾ ਵੇਖੇਗਾ ਅਤੇ ਤੁਹਾਡੀ ਟਕੇ ਦੀ ਇੱਜ਼ਤ ਨਹੀਂ ਰਹੇਗੀ। ਅੱਬਾ ਜੀ, ਕੁਛ ਨਹੀਂ ਹੋ ਸਕਦਾ। ਹੋਏ ਮੇਰੇ ਸ਼ੇਰੋ, ਜੇ ਤੁਹਾਡੇ ਹਥਿਆਰ ਵਿੱਚ ਹੁੰਦਾ ਤੇ ਮੈਨੂੰ
ਕੁਝ ਵੀ ਨਹੀਂ ਸੀ ਹੋਣਾ। ਇਹ ਸਭ ਕੁਝ ਮੇਰੇ ਸੋਹਣੇ ਰੱਬ ਦੇ ਅਖਤਿਆਰ ਵਿੱਚ। ਮੇਰੀ ਇੱਕ ਗੱਲ ਯਾਦ ਰੱਖਣਾ ਯਾਰ, ਤੁਸੀਂ ਦੋਵੇਂ ਭਰਾ ਆਪਸ ਦੇ ਵਿੱਚ ਪਿਆਰ ਤੇ ਸਲੂਕ ਨਾਲ ਰਹਿਣਾ ਯਾਰ, ਇੱਕ ਦੂਸਰੇ ਚ ਕਦੇ ਪਿਛੋੜਾ ਨਾ ਪਾਉਣਾ, ਕੱਲਿਆ ਕੱਲਿਆ ਨਾ ਹੋਣਾ ਮੇਰੇ ਪੁੱਤਰੋ, ਕੱਲਿਆ ਕੱਲਿਆ ਨਾ ਹੋਣਾ। ਮੈਂ ਤੇ ਆਪਣੇ ਜਿਉਂਦਿਆਂ ਜੀ ਤੁਹਾਡੇ ਸਿਰ ਦੇ ਉੱਤੇ ਸਿਹਰੇ ਨਹੀਂ ਵੇਖ ਸਕਿਆ। ਤੁਸੀਂ ਆਪਣੇ ਪਿਓ ਦੀ ਜ਼ਬਾਨ ਨੂੰ ਜ਼ਰੂਰ ਵਿਆਹਣਾ ਯਾਰ, ਚੌਧਰੀ ਦਿਲਾਵਰ ਦੇ ਘਰ ਹੀ ਵਿਆਹ ਕਰਨਾ। ਮੈਂ ਚੌਧਰੀ ਦਿਲਾਵਰ ਨੂੰ ਜ਼ਬਾਨ ਦਿੱਤੀ ਹੋਈ ਹੈ ਤੇ ਆਪਣੀ ਪਿਓ ਦੀ ਜ਼ਬਾਨ ਨੂੰ ਆਪਣੇ ਪਿਓ ਦੀ ਜ਼ਬਾਨ ਨੂੰ ਕਦੇ ਵੀ ਕਦੇ ਵੀ ਝੂਠਾ ਨਾ ਹੋਣ ਦੇਣਾ ਮੇਰੇ ਸ਼ੇਰੋ, ਕਦੇ ਝੂਠਾ ਨਾ ਹੋਣ ਦੇਣਾ, ਕਦੇ ਕਦੇ ਝੂਠਾ ਨਾ ਹੋਣ ਦੇਣਾ ਮੇਰੇ ਸ਼ੇਰੋ, ਕਦੇ ਝੂਠ। ਅੱਬਾ ਜੀ, ਅੱਬਾ ਜੀ, ਅੱਬਾ ਜੀ, ਅੱਬਾ ਜੀ, ਤੁਹਾਨੂੰ ਕੁਛ ਨਹੀਂ ਹੋ ਸਕਦਾ, ਕੁਛ ਨਹੀਂ ਹੋ ਸਕਦਾ ਤੁਹਾਨੂੰ। ਡਾਕਟਰ, ਡਾਕਟਰ, ਮੇਰੇ ਅੱਬਾ ਜੀ ਨੂੰ ਦੇਖੋ, ਦੇਖੋ ਮੇਰੇ ਅੱਬਾ ਜੀ। ਚੌਧਰੀ ਸਾਹਿਬ, ਮੈਂ ਵੀ ਉਸੇ ਪਿਓ ਦਾ ਪੁੱਤਰ ਹਾਂ ਜਿਸ ਪਿਓ ਦੇ ਇਹ ਪੁੱਤਰ ਨੇ। ਓਏ ਚੌਧਰੀ ਹਸ਼ਮਤ ਦੇ ਸਿਰਫ ਦੋ ਹੀ ਪੁੱਤਰ ਨੇ ਤੇ ਉਹ ਅਸੀਂ ਦੋਵੇਂ ਭਰਾ ਹਾਂ, ਤੂੰ ਸਾਡੇ ਪਿਓ ਦਾ ਪੁੱਤਰ ਨਹੀਂ। ਬਸ ਬਸ, ਖਾਜੀਆ ਖੱਚੀ ਨਾ ਵਣਤਾ, ਮੈਂ ਇੱਥੇ ਦਿੱਤੂ ਬੈਠਾ, ਮੈਂ ਕੋਈ ਚਵਣ ਬੈਠਾ, ਫੈਸਲਾ ਮੈਂ ਕਰਨਾ, ਪੰਚਾਇਤੀ ਮੈਂ, ਚਵਲ ਜਾ ਨਾਵਣ ਤਾਂ ਬੋਲਣ ਲੱਗ, ਮੈਨੂੰ ਹੁਣ ਸੱਦਿਆ ਕਿਉਂ ਜਾ, ਚਵਲ ਜਾ ਨਾਵਣ ਤਾਂ ਮੈਂ ਤਾਂ ਤੁਹਾਡੀਆਂ ਛੱਤਾਂ ਲਿਪੇਣਾ। ਓਏ ਬਸ ਚੁੱਪ ਕਰ, ਸੁਣ ਲਓ ਮੇਰੀ, ਤੁਹਾਨੂੰ ਇਹ ਪਤਾ ਕਿ ਤੁਹਾਨੂੰ ਮੈਂ ਵਾਰੀ ਵਾਰੀ ਕਿੱਥੇ ਲੈ ਕੇ ਗਿਆ ਸਾਂ? ਹਾਂਜੀ, ਕਬਰ 'ਚ ਲੈ ਕੇ ਗਏ ਸੋ ਤੁਸੀਂ ਸਾਡੇ ਅੱਬਾ ਜੀ ਦੀ। ਜੀ ਅਸੀਂ ਐਵੇਂ ਫੈਸਲਾ ਨਹੀਂ ਕਰਦੇ, ਦਿੱਤੂ ਕੋਈ ਆਮ ਬੰਦਾ ਨਹੀਂ ਹੈ, ਜੀ ਮੈਂ ਆਗ ਲੜਾਇਆ ਤੇ ਫੈਸਲਾ ਕਰਨਾ ਅੱਜ ਕਿ ਤੁਹਾਡੇ ਦੇ ਵਿੱਚੋਂ ਜਾਇਦਾਦ ਦਾ ਅਸਲੀ ਮਾਲਕ ਕੌਣ ਹੈ। ਮੈਂ ਤੁਹਾਨੂੰ ਸਭ ਤੋਂ ਪਹਿਲੇ ਤੈਨੂੰ ਕਬਰ 'ਤੇ ਲੈ ਕੇ ਗਿਆ ਸਾਂ। ਹਾਂਜੀ, ਮੈਂ ਤੈਨੂੰ ਕਿਹਾ ਵੀ ਆਹ ਤੇਰੇ ਪਿਓ ਦੀ ਕਬਰ ਹੀ ਅੰਦੇ ਉੱਤੇ ਦਾ ਜੁੱਤੀਆਂ ਮਾਰ। ਬਿਲਕੁਲ, ਤੁਸੀਂ ਕਿਹਾ ਸੀ, ਤੂੰ ਨਾ ਮਾਰੀਆਂ, ਨਾ ਮਾਰੀਆਂ। ਨਹੀਂ ਮਾਰੀਆਂ, ਮੈਂ ਨਹੀਂ ਮਾਰੀਆਂ, ਮੇਰਾ ਪਿਓ ਸੀ, ਮੈਂ ਕਿਵੇਂ ਮਾਰ ਸਕਦਾ ਆਪਣੇ ਪਿਓ ਨੂੰ ਜੁੱਤੀਆਂ। ਅੱਲਾ ਤੇਰਾ ਭਲਾ ਕਰੇ, ਤੈਨੂੰ ਮੈਂ ਸੋਹਣਿਆ ਚੌਧਰੀ ਵੱਡਿਆ ਲੈ ਕੇ ਗਿਆ, ਤੇਰੇ ਪਿਓ ਦੀ ਪੱਗ ਤੇਰੇ ਸਿਰ 'ਤੇ ਆ ਗਈ ਏ, ਮੈਂ ਤੈਨੂੰ ਕਬਰ 'ਤੇ ਲੈ ਕੇ ਗਿਆ, ਮੈਂ ਤੈਨੂੰ ਕਿਹਾ ਤੇਰੇ ਪਿਓ ਦੀ ਕਬਰ ਹੀ ਇਹਦੇ ਉੱਤੇ ਦਾ ਜੁੱਤੀਆਂ ਮਾਰ, ਤੇ ਤੂੰ ਨਹੀਂ ਮਾਰੀਆਂ। ਬਹੁਤ ਅੱਛੇ, ਹਾਂ ਵੀ ਦੋਸਤਾ, ਤੈਨੂੰ ਮੈਂ ਤੇਰੇ ਪਿਓ ਦੀ ਕਬਰ 'ਤੇ ਲੈ ਕੇ ਗਿਆ, ਮੈਂ ਤੈਨੂੰ ਕਿਹਾ ਵੀ ਆਹ ਤੇਰੇ ਪਿਓ ਦੀ ਕਬਰ ਹੀ ਇਹਦੇ ਉੱਤੇ ਜੁੱਤੀਆਂ ਮਾਰ, ਦਾ ਉਹ ਤੂੰ ਮਾਰੀਆਂ,
ਖੱਚ ਦੀ ਖੱਚ ਆ। ਉਹ ਜਿੰਨਾ ਲੋਕਾਂ ਆਪਣੇ ਪਿਓ ਦੀ ਇੱਜ਼ਤ ਨਹੀਂ ਕਰਨੀ, ਉਹ ਉਹਨਾਂ ਦਾ ਜਾਇਦਾਦ 'ਤੇ ਕਿਵੇਂ ਹੱਕ ਹੋ ਸਕਦਾ ਹੈ? ਉਹ ਤੇਰੀ ਇਸ ਹਰਕਤ ਤੋਂ ਪਤਾ ਲੱਗਾ ਕਿ ਤੂੰ ਉਸ ਨੇਕ ਸੀਰਤ ਚੌਧਰੀ ਹਸ਼ਮਤ ਦਾ ਪੁੱਤਰ ਹੈ ਹੀ ਨਹੀਂ ਹੈ। ਓਏ ਓਏ ਗੱਲ ਸੁਣ ਲਾ, ਦਿੱਤੂ ਨੂੰ ਬੜੀ ਕਾਬਿਲ ਚੜ੍ਹ ਗਈ ਹੈ। ਇਸ ਤੋਂ ਪਹਿਲੇ ਕਿ ਮੈਂ ਤੇਰਾ ਜੁੱਸਾ ਸਾਰਾ ਛਾਨਣੀ ਕਰ ਦੇਵਾਂ, ਤੇਰਾ ਜਾਇਦਾਦ ਦੇ ਉੱਤੇ ਟਕਾ ਵੀ ਨਹੀਂ ਬਣਦਾ, ਇੱਥੋਂ ਨੱਸ ਜਾ। ਅਗਰ ਮੈਨੂੰ ਹਿੱਸਾ ਨਾ ਮਿਲਿਆ ਤੇ ਮੈਂ ਹਿੱਸਾ ਲੈ ਕਰਵਾਂਗਾ, ਲੈ ਕਰਵਾਂਗਾ, ਲੈ ਕਰਵਾਂਗਾ। ਓਏ ਤੇਰਾ ਇਸ ਜਾਇਦਾਦ 'ਚੋਂ ਟਕਾ ਵੀ ਨਹੀਂ ਬਣਦਾ, ਤੂੰ ਹਿੱਸਾ ਕਿਵੇਂ ਲਏਗਾ? ਚੌਧਰੀ ਹਸ਼ਮਤ ਦੀ ਜਾਇਦਾਦ ਦੇ ਵਾਰਸ ਅਸੀਂ ਦੋਵੇਂ ਭਰਾ। ਬਿਲਕੁਲ ਮੇਰਾ ਫੈਸਲਾ ਹੈ, ਇਹ ਸਾਰੀ ਜਾਇਦਾਦ ਤੇਰੀ ਹੈ। ਓਏ ਹਿੱਸਾ ਮੰਗਣਾ ਇਹ ਨਾ ਹੋਵੇ ਕਿ ਮੈਂ ਤੇਰਾ ਇੱਥੇ ਆਪਣੇ 14 ਹਿੱਸੇ ਕਰ ਦੇਵਾਂ। ਨੱਸ ਜਾ, ਤੇ ਅੱਜ ਤੋਂ ਬਾਅਦ ਮੈਨੂੰ ਇੱਥੇ ਨਜ਼ਰ ਨਾ ਆਵੀਂ, ਨੱਸ ਜਾ। ਹੂੰ ਦਾ ਪੁੱਤਰ ਖੱਚ ਦੀ ਖੱਚ ਨਾ ਮਿਲਤਾ ਚਵਾਲ ਕਮੀਨੇ, ਤੁਸੀਂ ਹੱਕ 'ਤੇ ਆਓ ਅਤੇ ਤੁਹਾਡਾ ਫੈਸਲਾ ਇਹ ਹੀ ਹੋਣਾ ਚਾਹੀਦਾ ਸੀ ਕਿ ਤੁਸੀਂ ਉਹਦੇ ਹਲਾਲ ਦੇ ਪੁੱਤਰ ਹੋ ਅਤੇ ਤੁਹਾਡਾ ਹੀ ਹੱਕ ਇਸ ਜਾਇਦਾਦ 'ਤੇ। ਦੋਸਤੋ, ਇਸ ਗੱਲ ਦਾ ਮਕਸਦ ਇਹ ਆ ਕਿ ਦਿੱਤੂ ਵੀ ਮੰਨਦਾ ਹੈ ਕਿ ਹੁਸਨ ਦੇ ਅੱਗੇ ਬੜੇ ਬੜੇ ਬੰਦੇ ਰਹਿ ਜਾਂਦੇ ਨੇ, ਲੇਕਿਨ ਮੇਰੀ ਇੱਕ ਨਸੀਹਤ ਯਾਦ ਰੱਖਣਾ, ਜਿਹੜੀ ਸ਼ਾਦੀ ਤੁਹਾਡੇ ਮਾਪੇ ਤੁਹਾਡੀ ਕਰਨ ਹਮੇਸ਼ਾ ਉਹ ਕਾਮਯਾਬ ਹੁੰਦੀ ਹੈ, ਅਤੇ ਜਿਸ ਸਾਥੀ ਦੇ ਵਿੱਚੋਂ ਔਲਾਦ ਹੋ ਜਾਵੇ ਉਹਦੇ ਨਾਲ ਹੀ ਜ਼ਿੰਦਗੀ ਗੁਜ਼ਾਰੀ ਦੀ ਹੈ। ਅਤੇ ਸ਼ਾਦੀ ਵੀ ਉਹ ਹੀ ਹੁੰਦੀ ਜੇ ਜਿਹੜੀ ਆਪਣੇ ਖਾਨਦਾਨ 'ਚ ਅਤੇ ਆਪਣੇ ਮਾਪੇ ਕਰਨ। ਇਹ ਜਿਹੜੇ ਲੋਕ ਬਾਹਰ ਸ਼ਾਦੀਆਂ ਕਰ ਲੈਂਦੇ ਨੇ ਪਹਿਲੀ ਸ਼ਾਦੀ ਹੋਣ ਦੇ ਬਾਵਜੂਦ ਸਿਰਫ਼ ਇਹ ਵੇਖ ਕੇ ਕਿ ਇਹ ਔਰਤ ਬੜੀ ਸੋਹਣੀ ਹੈ, ਯਾਦ ਰੱਖਣਾ ਉਹਦੇ 'ਚ ਨਾ ਤੁਹਾਡਾ ਫਾਇਦਾ ਜੇ ਅਤੇ ਨਾ ਉਸ ਔਰਤ ਦਾ ਜਿਹੜੀ ਤੁਹਾਡੇ ਨਾਲ ਵਿਆਹ ਕਰਦੀ ਹੈ। ਸ਼ਾਇਦ ਉਹਨੂੰ ਪਤਾ ਨਹੀਂ ਹੁੰਦਾ ਕਿ ਇਹਦਾ ਪਹਿਲਾਂ ਵੀ ਵਿਆਹ ਹੋਇਆ ਹੈ ਅਤੇ ਉਹਦੇ ਵਿੱਚੋਂ ਔਲਾਦ ਹੈ। ਇਹਦਾ ਨੁਕਸਾਨ ਇਹ ਹੁੰਦਾ ਜੇ ਕਿ ਇਨਸਾਨ ਦੋ ਬੇੜੀਆਂ ਦਾ ਸਵਾਰ ਹੋ ਜਾਂਦਾ ਹੈ, ਨਾ ਉਸ ਔਲਾਦ ਨੂੰ ਅੱਛੇ ਤਰੀਕੇ ਦੀ ਪਰਵਰਿਸ਼ ਦੇ ਸਕਦਾ ਹੈ ਅਤੇ ਨਾ ਉਸ ਔਲਾਦ ਦੀ, ਅਤੇ ਉਹਦਾ ਖਾਨਦਾਨ ਬਿਲਕੁਲ ਫਨਾ ਅਤੇ ਫਿੱਲਾ ਹੋ ਜਾਂਦਾ ਹੈ। ਅੱਲਾ ਦਾ ਵਾਸਤਾ, ਜੇ ਜ਼ਿੰਦਗੀ ਇੱਕ ਵਾਰੀ ਆਉਂਦੀ ਹੈ ਅਤੇ ਉਹਨੂੰ ਸੋਚ ਸਮਝ ਕੇ ਗੁਜ਼ਾਰੀ ਕਰੋ, ਦਿਮਾਗ ਇਸਤੇਮਾਲ ਕਰਿਆ ਕਰੋ। ਇਹ ਸਰਦੀਆਂ 'ਚ ਮੂੰਗਫਲੀ ਖਾ ਕੇ ਅਤੇ ਖਾਕ ਕਰਾ ਲੈਂਦੇ ਹੋ। ਦੋਸਤੋ, ਹਮਾਰੀ ਵੀਡੀਓ ਅੱਛੀ ਲੱਗੀ ਹੋ ਤੋ ਹਮਾਰੇ ਚੈਨਲ ਪੈਂਡੂ ਨਿਊਜ਼ ਕੋ ਸਬਸਕ੍ਰਾਈਬ ਕਰੇਂ, ਲਾਈਕ ਕਰੇਂ ਔਰ ਬੈਲ ਆਈਕਨ ਕੋ ਦਬਾਏਂ ਤਾਂ ਕਿ ਹਰ ਆਨੇ ਵਾਲੀ ਨਈ ਵੀਡੀਓ ਆਪ ਤੱਕ ਪਹੁੰਚ ਸਕੇ।